अच्छा खोपे से भी रखवा दे। रखो मैं पका पानी फोकस गिरा देते बॉक्स से। सिम सिम वाला खोल के ना वही बहाया करो बेटे। नवी एंट्री भी कर देंगे। हेलो हाँ बस माड़ी जो ऐड करना मैं ਉਹਦੇ ਵਾਸਤੇ ਪਹਿਲੇ ਹੁਣੇ ਪਿੰਡ ਦੇ नहीं वो ਤੁਸੀਂ ਜਿਸਲੇ ਸਕਰੀਨ ਦੇ ਤੁਹਾਡਾ ਥੋੜਾ ਜਿਹਾ ਹੁਣ ਚਿਹਰਾ ਨਜ਼ਰ ਆਇਆ ਦਾ। ਮੈਂ ਕਿਹਾ ਸਕਰੀਨ ਦੇ ਵਿੱਚ ਨਾ ਤੁਹਾਡਾ ਜੇ ਲੈਂਜ ਕਰਕੇ ਔਨ ਕੀਤਾ ਜੇ ਨਾ ਉਦੋਂ ਚਿਹਰਾ ਥੋੜਾ ਜਿਹਾ ਨਜ਼ਰ ਆਇਆ ਦਾ। ਉਹ ਚਲੋ ਉਹਨਾਂ ਕੋਲ ਹੀਟਿੰਗ ਦੇ ਵਿੱਚ ਰਿਮੂਵ ਕਰਾਂ ਤੇ ਉਤਾਰਨਾ ਉਹ ਕਰਾਂ ਜਾਣਾ ਲੱਗ ਵੇ ਲੋ ਡਬਲ ਕੋਟਿੰਗ ਨਜ਼ਰ ਆਣੀ ਚਾਹੀਦੀ ਹੈ। हाँ बिल्कुल अगर साफ कर लें ਅੱਛਾ ਦੇਖੋ वालेकुम सलाम नहीं दे दो ठीक है। ਉੱਤੇ ਵਾਲਾ ਪੈਨਲ ਹੁੰਦਾ कैमरा रिव्यू स्लाइडर तुम सामने खड़े हो जरा एक मिनट कैप्चरिंग करनी है।
ਆਪਣੇ ਕੋਲ ਕਿਹੜਾ ਰੱਖਿਆ ਹੈ? ਪਕੜੋ ਜਰਾ ਸਿੰਬਲ ਕਿਹੜੀ